ਅੱਜ ਮੈਨੂੰ ਲੱਗਦਾ ਖਾਸ ਵਲੌਗ ਲਿਆਉਣ ਲੱਗੇ ਹੈਗੇ ਆ। ਹਾਂਜੀ ਛੱਲੀਆਂ ਦੱਸਦੀਆਂ ਮੈਨੂੰ ਛੱਲੀਆਂ ਦਾ ਵਲੌਗ ਲਿਆਉਣ ਲੱਗੇ ਆ। ਛੱਲੀਆਂ ਕਿੱਦਾਂ ਨਹੀਂ ਆਇਆ? ਮੁੰਬਈ ਦੀ ਬੀਚ ਤੋਂ ਛੱਲੀਆਂ ਦਾ ਵਲੌਗ ਤੋਂ ਚੌਪਾਟੀ ਮੁੰਬਈ ਚ ਮਰੀਨ ਡਰਾਈਵ ਦੇ ਨਾਲ ਇੱਥੇ ਛੱਲੀਆਂ ਬਣਦੀਆਂ ਹੈਗੀਆਂ। ਦੇਖੋ ਕੋਲੇ ਦੇ ਉੱਤੇ ਛੱਲੀਆਂ। ਹਾਂਜੀ ਦੇਖੋ ਵੈਸੇ ਇੱਕ ਗੱਲ ਆ, ਫਿਲਮਿੰਗ ਦੇ ਵਿੱਚ ਕਾਫੀ ਸੈਕਰੀਫਾਈਸਸ ਕਰਨੇ ਪੈਂਦੇ, ਇੰਨੀ ਗਰਮੀ ਆ ਤਾਂ ਮੇਰੇ ਵਰਗੇ ਖੜੇ ਹੁੰਦੇ ਇੱਥੇ ਇੱਥੇ ਛੱਲੀਆਂ ਬਣਦੀਆਂ ਤਾਂ ਕੋਲ ਉੱਥੇ ਚੰਗੀ ਹੋਰ ਗਰਮੀ ਲੱਗਦੀ ਹੈ। ਬੰਦੇ ਨੇ ਦੇਖ ਲਓ ਹੱਥ ਵੀ ਨਹੀਂ ਸੜਦੇ ਉਹਦੇ, ਚੱਕੀਆਂ ਕੋਲੇ ਤੋਂ ਚੱਕੀਆਂ ਦਾ ਇਹ ਫਿਰ ਗਿੱਜੇ ਹੁੰਦੇ ਆ ਨਾ, ਕੰਮ ਇਹੀ ਆ ਇਹਦਾ, ਕੰਮ ਹੀ ਇਹ ਆ ਤਾਂ ਛੱਲੀਆਂ ਦੇਖਦੇ ਇੱਥੇ, ਗਾਹਾਂ ਵੀ ਛੱਲੀਆਂ ਦੇਖਦੇ ਆ। ਛੱਲੀਆਂ ਵਧੀਆ ਇਹਨਾਂ ਦੀਆਂ ਦੇਖੋ, ਇਹਨਾਂ ਨੇ ਵੀ ਆਨਲਾਈਨ ਪੇ ਦਾ ਰੱਖਿਆ, ਆਹ ਪੇਟੀਐਮ ਵੀ ਰੱਖਿਆ ਦੇਖੋ, ਆਹ ਦੇਖੋ ਮਾਡਰਨ ਮਾਡਰਨ ਜ਼ਮਾਨਾ ਬੀਬੀ ਦਿਖਾਉਂਦੀ ਆ, ਦੇਖੋ ਸਹੀ ਗੱਲ ਆ ਦੇਖੋ, ਆਹ ਦੇਖੋ ਨਾਲ ਹੀ ਕੁਝ ਹੋਰ ਵੀ ਆ, ਸਟ੍ਰੀਟ ਫੂਡ ਹੁੰਦਾ ਪਿਓਰ, ਇਹ ਤਾਂ ਵੈਸੇ ਤੁਸੀਂ ਕਹਿ ਸਕਦੇ ਬੀਚ ਫੂਡ ਆ, ਬੀਚ ਫੂਡ ਇੰਨਾ ਬੀਚ ਦੇ ਵਿੱਚ ਲੱਗਿਆ ਆ, ਵੈਸੇ ਉਹਦਾ ਵੀ ਵਧੀਆ ਲੱਗਦਾ ਸਾਹਮਣਾ ਜਿਹੜਾ ਲਾਇਆ ਆ ਕੀ ਆ, ਆਹ ਵੀ ਕਾਫੀ ਰੰਗੀਲੇ ਲੋਕ ਹੈਗੇ ਆ, ਮੈਨੂੰ ਲੱਗਦਾ ਅਮਰੂਦ ਵੀ ਹੈਗੇ ਆ, ਸਾਰਾ ਕੁਝ ਹੈਗਾ ਭਈਆ। ਇਹ ਕੀ ਹੈ ਜੋ ਲਾਲ ਵਾਲਾ? ਹੋਰ ਹੈ ਹੋਊਗਾ ਕੁਛ, ਸਾਨੂੰ ਤਾਂ ਪਤਾ ਨਹੀਂ ਇਹ ਕਿਆ ਹੈ। ਮਸਤ ਕਰਾ ਦੇਣਗੇ ਬੀਬਾ, ਤੈਨੂੰ ਮਸਤ ਕਰਾ ਦੇਣਗੇ ਬੀਬਾ, ਸਹੀ ਗੱਲ ਹੈ। ਮਸਤ ਹੋ ਜਾਣਾ ਜਾਂ ਤੇਰੇ ਮਸਤ ਦੋਣਾ ਹੈ, ਛੱਲੀ ਖਾਂਦੇ ਰਹਿਣ ਤੇਰੇ ਮਸਤ ਮਸਤ ਦੋਣਾ ਹੈ ਨਾ, ਸਹੀ ਗੱਲ ਆ। ਦੇਖੋ ਛੱਲੀਆਂ ਦੀ ਇੱਦਾਂ ਦੀ ਜਗ੍ਹਾ, ਛੱਲੀ ਖਾਵੋ ਜਾ ਕੇ, ਸਾਨੂੰ ਮਕਾਉਣ ਦਿਓ ਛੱਲੀ। ਮੈਂ ਤਾਂ ਵੈਸੇ ਆਹ ਸਟੋਲ ਬਹੁਤ ਰੰਗੀਲਾ ਲੱਗਿਆ ਮੈਨੂੰ, ਆਹ ਇਹਨਾਂ ਦੇ ਕੰਮ ਬਹੁਤ ਡਿਫਰੈਂਟ ਆ, ਇੱਦਾਂ ਦੇ ਦੇਖਦੇ ਨਹੀਂ ਜ਼ਿਆਦਾ, ਕੱਚੇ ਅੰਬ ਦਿੰਦੇ ਇਹਨਾਂ ਦੇ, ਕੱਚੇ ਅੰਬ ਤਾਂ ਹੋਰ ਵੀ ਕਈ ਕੁਛ ਹੈਗਾ ਆ। ਇੱਥੇ ਬੰਦਾ ਦਰਿਆ ਦੇ ਨਾਲ ਬੈਠਾ ਆ ਤਾਂ ਇਹ ਦਰਿਆ ਦਿੰਦੇ ਆ ਬਹਿਣ ਲਈ, ਤਾਂ ਮੈਨੂੰ ਲੱਗਦਾ ਛੱਲੀ ਖੜਕਾ ਲੈਣੀ ਹੈ ਨਾ। ਦੇਖੋ ਦਰੱਖਤ ਕਿੱਦਾਂ ਦਾ ਹੈਗਾ, ਲੋਕਾਂ ਨੇ ਬੈਗ ਟੰਗੇ ਉੱਥੇ ਦੇਖਾ, ਦੇਖੋ ਇਹਨਾਂ ਦੇ ਹੁਣੇ ਮੇਲਾ ਦਾ ਜਿਹੜੇ ਆਪਣੇ ਬੈਗ ਟੰਗੇ ਦਰੱਖਤ, ਪਤਾ ਨਹੀਂ ਹੋਰ ਕੀ ਕੀ ਦੇ ਛੱਲੀਆਂ ਛੱਲੀਆਂ ਖਾ ਹੁੰਦੀਆਂ, ਛੱਲੀਆਂ ਖਾ ਹੁੰਦੀਆਂ ਚੌਪਾਟੀ ਬੀਚ 'ਤੇ। ਤਾਂ ਅਮੀਰ ਹੈ ਕਿ ਵਲੌਗ ਵਧੀਆ ਲੱਗਿਆ, ਅਸੀਂ ਤਾਂ ਵੈਸੇ ਕੁਦਰਤੀ ਆ ਜਗ੍ਹਾ ਲੰਘਦੇ ਸੀਗੇ ਤਾਂ ਸੋਚਿਆ ਵਲੌਗ ਬਣਾ ਲੈਂਦੇ ਛੱਲੀ ਦਾ, ਕਿਉਂਕਿ ਕਦੇ ਛੱਲੀ ਦਾ ਬਣਾਇਆ ਨਹੀਂ ਸੀਗਾ ਕੋਈ ਵਲੌਗ, ਤਾਂ ਕਈ ਜਗ੍ਹਾ ਛੱਲੀ ਮਿਲਦੀ, ਛੱਲੀ ਤਾਂ ਕਾਫੀ ਮਸ਼ਹੂਰ ਹੁੰਦੀ ਹੈ ਇੰਡੀਆ 'ਚ ਤਾਂ ਵਧੀਆ ਲੱਗਦੀ ਹੈਗੀ ਹੈ। ਤਾਂ ਜਿਉਂਦੇ ਰਹੋ, ਵੱਸਦੇ ਰਹੋ, ਹੱਸਦੇ ਰਹੋ, ਛੱਲੀਆਂ ਖਾਂਦੇ ਰਹੋ। ਤਾਂ ਇਹ ਜਿਹੜਾ ਆਹ ਰੰਗੀਲਾ ਕੰਮ ਆ, ਕੱਚੇ ਅੰਬ ਤਾਂ ਹੋਰ ਪਤਾ ਨਹੀਂ, ਖੀਰਾ ਤਾਂ ਪਤਾ ਨਹੀਂ, ਹੋਰ ਕੀ ਕੀ ਦਾਣੇ ਤਾਂ ਪਤਾ ਨਹੀਂ, ਹੋਰ ਮਸਾਲੇ ਕਿੱਦਾਂ ਦੀ ਚੀਜ਼ ਵੀ ਖਾਂਦੇ ਰਹੋ, ਸਾਨੂੰ ਤਾਂ ਇਜਾਜ਼ਤ ਮਿਲਦੇ ਅਗਲੇ ਵਲੌਗ। ਜਿਉਂਦੇ ਰਹੋ, ਹੱਸਦੇ ਰਹੋ, ਵੱਸਦੇ ਰਹੋ, ਛੱਲੀ ਇਸ ਤਰ੍ਹਾਂ ਦੀ ਖਾਂਦੇ ਰਹੋ। ਰੱਬ ਰੱਖਾ, ਰੱਬ ਰੱਖਾ।